ਉਸਤਾਦ ਹੁਣ ਦਿਖਾ ਦੇ ਤੇਰੇ ਮੂੰਹ ਦੀ ਆਈ ਹੈ ਤੇ ਮੋਬਾਈਲ चाची ने भी चलनी कोई ऊपर से आवाज कर नहीं ना बढ़ाया आजकल चला ले यार चला ले
ਧਿਆਨ ਰੇ ਖੋਲੀ ਬੋਲਦਾ ਮਸਾਲਾ ਨਾ ਬਹੁ ਚਲੋ ਔਰ ਆਇਆ ਖਾਂ ਪਿਆਰ ਤੇ ਨਾ ਪਾਏ ਨਹੀਂ ਪੈਂਦਾ ਨੂੰ ਕਰ ਲੈਂਦੇ ਆਪਣਾ ਕੰਮ ਚੱਲ ਤੇ ਭਾਂ ਡਿਗਣਾ ਪੈਣਾ ਲੈ ਸਰ ਆ ਰਹੇ ਨੇ ਆ ਜਾਈ Lo voy a grabar. ਚੱਲ ਇੱਧਰ ਆ ਕਿੱਥੇ ਕੰਮ ਕਰਦਾ ਕਦਰਾਨੀ ਖਲੋਣਾ ਸਾਹਮਣੇ ਕਦਰ ਰਾਜ ਕਰਕੇ